प्रोग्राम जुर्म अंजाम के साथ मैं हूं तारिक हफीज। नाज़रीन, आपस में मफाहमत, मोहब्बत, अख़ुव्वत और भाईचारे का दर्स कुरान देता है, लेकिन इसके बावजूद हमारी सोसाइटी में अदम बर्दाश्त का रवैया परवान चढ़ता चला जा रहा है और छोटे छोटे झगड़े बड़ी आफतों में और बड़ी वारदातों में कन्वर्ट होते चले आ रहे हैं, क्योंकि हम लोग ना तो बर्दाश्त करते हैं और ना साथ वाले को हमदर्दी या अखलाक से पेश आते हैं उसके साथ। इसी तरह का वाकया पेश आया और अक्सर हमारे मकामात पर, हमारे इलाकों में, हमारी सोसाइटी में ऐसे वाकयात पेश आते हैं। भाई भाई का दुश्मन होता है, खून खून का ही दुश्मन होता है। ऐसा ही कुछ हुआ अजहर के साथ। शाहदरा का रिटायर्ड फौजी मोहम्मद अजहर, जिसने अपने छोटे बहन भाइयों की परवरिश बाप बनकर की और अपनी जमा पूंजी उन्हीं पर लगाता रहा, लेकिन उसे बदले में क्या मिला? ऐसा बदला कि जिसको सुनकर आपके होश उड़ जाएंगे। जो लड़े बच्चा बच्चा तो उन्हें ये ना पता था। इनका पहले भी कभी कोई झगड़ा हुआ? नहीं, कोई झगड़ा नहीं। जो जमीन सी, जो एहसान सी, वंडो वंड के इन्हें दे छड़िया सी। झगड़ा कोई नहीं होया। मामला इनका कोई भी जाति मामला कोई है, ऐसा नहीं है। ना तो इनकी कोई इज्जत का मसला है। होता है ना कि एक दूसरे की इज्जत का मसला, वो भी नहीं है। ज़मीन का मसला नहीं है, लेन देन का मसला नहीं है, पीछे कोई जाति दुश्मनी नहीं है। बस यही है, इन दोनों की हवेलियाँ जो है साथ साथ हैं। अजहर को आखिर किसने कत्ल किया और क्यों? जब अजहर का बेटा और उसकी बीवी चीखों पुकार सुनकर उस जगह पर पहुंचे तो उन्होंने क्या देखा, उन्हीं की जुबानी जानते हैं। मैं ते मेरा अबू जरा ही पट्ठे पा दिया अंदर नगर नु। आशिक आया ने आवाज दी मेरे अबू, ठीक है। अबू मेरा बाहर गया, मैं ते मेरी अब उत्ते लम्बे पे हैं। उन्हें जुटा मारियाँ अबू की चीख सुन के मैं थले गया। जो मैं रौला पाया तो अम्मी होनी उतो आ गए थले। जो सारा रौला सुनया तो अमर यासर खान है, ये बाहर आया। ये नाल वेख के दो मुंडे दौड़ गए ने, वो सारी पछाण च नहीं है। तो जरा आशिक तो सीब उन्होंने अबू सिर चिट्टा मारा। भाई थले आए हैं तो इन्होंने प्यो पुत्र गाला कटे ने, मैं उत्ते हाँ। मैं जो तुम वेख्या मैं थले दौड़ के गई हाँ। और दो जने ने जो उन्होंने इन्होंने तंद थले सुटिया ही, दो जने उन्होंने कुटन डे हैं, दो जने जो घुटते पे हैं वो दौड़ गए। वो नहीं मैनू पता वो कौन हैं। एक जरा सी भाई उन्हें लत्तां ने जफा मारे नाल, उधरों हट के जो डिग पे फिर इटा ना कुटा ना बे ने मारो वारी। उन्होंने वारी नहीं आन दी, एक वारी नहीं उन्होंने वारी आन दी, उन्होंने हाए भी नहीं करा दिता। जदों मैं शोर पुकार पकाया लोग दौड़ दौड़ के आ गए, सारे कट्ठे हो गए, उन्हें वो दौड़ गए। मैनू नहीं पता वो किधर नू गए ने। अबू और अम्मी छत पर थी, तो बड़ा भाई भी छत पर था, मैं भी छत पर था, सारे छत पर था। अबू पट्ठे पहाड़े से भैंसों को, तो इसलिए ना आशिक ने आवाज़ दी है अबू बाहर गए हैं। इन्होंने ना चारों ने मारा अबू को, इन्होंने चारों ने मारा। जो मेरी सांस में से मैं पहचान नहीं सकता, दोनों ने मारा। दो बाकी हैं, हाँ जी। जो हसीब है उसने टांगों को पकड़ा और उसने रोड़ा पकड़ा था, तो आशिक ने भी पेट फड़ी हुई थी, पकड़ी हुई थी, तो आशिक भी मारे गया और सीब भी मारे गया, उसने टांगों फड़ी थी। मामूली झगड़ा, छोटे बच्चे नहीं ये, उतने लम्बे पे ही मज़ा थे कोल। और जा सीब है ना, उन्हें मेरे भरा मारिया, मैं जाकर उन्होंने पूछा उन्होंने अगू मैनू गाला करनी है, हूँ मैं उन्होंने करनी है। उन्हें जाकर आशिक दसिया इस वजह तो बस। अबू ने इस गल का पता नहीं है कि लड़ाई मुंडिया की हुई है कि नहीं हुई। उन्हें आ के सीधी इटा मारन शुरू कर दी। अबू ने ना पूछा ना दसिया, कोई बात नहीं। अच्छा, हाँ जी, नहीं बोलते नहीं है आपस ना, नहीं ना कोई झगड़ा नहीं है, ना बोलते ना कुछ। मकतूल अजहर के सगे भाई मोहम्मद आशिक हुसैन ने अपने मुलाजिम हसीब और दो नामालूम अफराद के साथ मिलकर अपने भाई अजहर को शदीद तशद्दुद का निशाना बनाया, ईंटों के पै दर पे वार करके उसे कत्ल कर दिया। सुबह जो 6 बजे मैं गया, मेरा पिंड बॉर्डर से भैनी है, 9 बजे मैं भैनी भी पढ़िया, 12 बजे सानू फोन तुर गया पर फौजी मार चढ़िया भरा आशिक ने।
ਇੱਥੇ ਜਦੋਂ ਆਏ ਹਾਂ ਉਦੋਂ ਇਹਨੂੰ ਲਾਸ਼ ਜਿਹੜੀ ਇਹਨੇ ਠਾਣੇ ਠੂਣੇ ਲੈ ਗਏ ਇਹਨੇ, ਸਾਨੂੰ ਨਹੀਂ ਪਤਾ ਉੱਥੇ ਪਰਚੇ 'ਚ ਕੀ ਲਿਖਿਆ ਅਤੇ ਕੀ ਨਹੀਂ ਲਿਖਿਆ। ਉਸਨੇ ਆਪਣੇ ਬੜੇ ਭਾਈ 'ਤੇ ਬਹੁਤ ਜ਼ਿਆਦਾ ਬਹੁਤ ਜ਼ੁਲਮ ਕੀਆ, ਛੋਟੇ ਛੋਟੇ ਬੱਚੇ ਨਹੀਂ ਦੇਖੇ, ਔਰ ਇਤਨਾ ਲਾਡਲਾ ਥਾ ਕਿ ਉਹ ਆਪਣੇ ਪਾਸ ਇਸਕੋ ਘੀ ਬਦਾਮ ਹਰ ਇਸਕੀ ਖੁਆਇਸ਼ ਪੂਰੀ ਕਰਤਾ ਥਾ, ਉਸਕੇ ਸਰ ਮੀਟੇ ਮਾਰੀਆਂ ਔਰ ਕਿਸੀ ਜਗ੍ਹਾ ਸੱਟ ਨਹੀਂ ਮਾਰੀ। ਮੈਂ ਤਾਂ ਗਰਮੇ ਹੀ ਥਾ ਸੋ ਰਿਹਾ ਥਾ ਵੀ, ਤੋ ਮੇਰੇ ਅੱਬੂ ਕੋ ਗਾਲ ਕੀ ਸਿਸਟਰ ਨੇ ਕਿ ਐਸੇ ਐਸੇ ਬੜੇ ਭਾਈ ਕੋ ਨਾ ਆਸ਼ਿਕ ਨੇ ਮਾਰ ਦੀ ਆ। ਅੱਬੂ ਨੇ ਮੁੰਜੇ ਉਠਾਇਆ, ਅੱਬੂ ਨੇ ਉਠਾਇਆ ਕਿ ਚਲੋ ਉਧਰ ਚਲਤੇ ਹਾਂ, ਇੱਧਰ ਆਏ ਹਾਂ, ਇੱਧਰ ਆ ਕੇ ਮੌਕਾ ਦੇਖਿਆ, ਉਸਕੋ ਤੋਂ ਲੈ ਕੇ ਹੋਸਪਿਟਲ ਚਲੇ ਗਏ ਥੇ, ਤੋ ਇੱਧਰ ਆ ਕੇ ਦੇਖਿਆ ਜੋ ਲੋਗੋ ਸੇ ਬਾਤੇ ਸੁਣੀ ਹੈ, ਉਸਨੇ ਐਸੀ ਦਰਿੰਦਾ ਸਿਫਤ ਇਨਸਾਨੀਅਤ ਕੀ ਕੋ ਖਤਮ ਕਰ ਦੀ ਹੈ, ਖੁਦਾ ਕੀ ਕਸਮ। ਇਤਨਾ ਦੁੱਖ ਹੈ, ਇਤਨੀ ਤਕਲੀਫ ਹੈ ਕਿ ਇਹ ਬੱਚੇ ਦੇਖੇ ਨਹੀਂ ਜਾਤੇ। ਮੇਰੇ ਬਸ ਮੈਂ ਉਹਨਾਂ ਤੋਂ ਉਸ ਬੰਦੇ ਕੋ ਮਾਰ ਦੂੰ ਮੈਂ। ਇਤਨਾ ਉਸਨੇ ਇਤਨਾ ਜ਼ੁਲਮ ਕੀਆ ਕਿ ਜਿਸ ਬੰਦੇ ਸੇ ਵੀ ਪੁੱਛਾ ਨਾ ਉਸਨੇ ਯਹੀ ਬੋਲਾ ਕਿ ਇਹ ਮਰਾ ਹੁਆ ਥਾ ਨੀਚੇ, ਤੋ ਦੋ ਬੰਦੇ ਵੋ ਹਸੀਬ ਔਰ ਵੋ ਪਹਿਲੇ ਚਾਰ ਲੜਕੇ ਥੇ ਵੋ ਦੋ ਤਿੰਨ ਦਫ਼ਾ ਇੱਧਰ ਇੰਟੇ ਮਾਰ ਕੇ ਨਾ ਵੋ ਭਾਗ ਗਏ ਹੈ, ਤੋ ਬਾਅਦ ਮੈਂ ਇਹ ਜੋ ਦੋ ਬੰਦੇ ਆ ਨਾ ਇਹ ਉੱਪਰ ਚੜ੍ਹ ਕੇ ਨਾ ਉਸਕੇ ਉਸਕੋ ਇੰਟੋ ਮਰੇ ਕੋ ਇੰਟੋ ਮਾਰਤੇ ਰਹੇ ਹੈ। ਸਰ ਅਸੀਂ ਤਕਰੀਬਨ 11-12 ਵਜੇ ਦਾ ਵਾਕਿਆ ਅਸੀਂ ਪੜ੍ਹਦੇ ਹਾਂ 4 ਵਜੇ ਪਿੰਡੋਂ, ਸਾਨੂੰ ਜਦੋਂ ਖਬਰ ਲੱਗੀ ਹਾਂ ਉਹ ਹਸੀਬ ਔਰ ਉਸਕਾ ਜਿਹੜਾ ਨਾ ਨੌਕਰ ਥਾ ਬਹੁਤ ਸਾਥ ਥਾ, ਉਸਨੇ ਵੀ ਲੱਤਾਂ ਨੂੰ ਜੱਫਾ ਮਾਰਿਆ ਥੱਲੇ ਗਿਰਾ ਕੇ ਉੱਤੋਂ ਸਿਰ ਚਿੱਟਾ ਮਾਰੀ। ਪਛਾਣ ਹੁਣ ਬੱਚਿਆਂ ਨੂੰ ਵੀ ਨਹੀਂ ਹੈ ਉਹਦੀ, ਅਤੇ ਉਹ ਕੌਣ ਹਨ ਅਤੇ ਕਿੱਧਰ ਨੂੰ ਗਏ ਨੇ ਹੁਣ। ਹਸੀਬ ਅਤੇ ਉਹ ਦੋ ਆਸ਼ਿਕ ਜਿਹੜੇ ਨੇ ਦੋਵੇਂ ਨੇ ਉਹ ਜਿਹੜੇ ਬਾਗ ਗਏ ਨੇ, ਉਹਨਾਂ ਦੀ ਇਹਨਾਂ ਬੱਚਿਆਂ ਨੂੰ ਵੀ ਨਹੀਂ ਪਛਾਣ ਛੋਟੇ ਨੂੰ। ਮਕਤੂਲ ਕੇ ਬੀਵੀ ਔਰ ਬੱਚੋਂ ਨੇ ਆਸ਼ਿਕ ਹੁਸੈਨ ਔਰ ਉਸਕੇ ਮੁਲਾਜ਼ਮ ਕੀ ਨਿਸ਼ਾਨਦੇਹੀ ਕੀ, ਜਬਕਿ ਤਾਹਾਲ ਦੋ ਨਾਮਾਲੂਮ ਅਫਰਾਦ ਹੀ ਹੈ ਔਰ ਉਸ ਪਰ ਤਫਤੀਸ਼ ਜਾਰੀ ਹੈ। ਇੱਕ ਹਸੀਬ ਆ ਉਹ ਨਸਿਆ ਹੋਈ, ਉਹ ਵੀ ਉਹਦੇ ਨਾਲ ਮੁਜਰਮ ਹੈ, ਸਾਰਾ ਰਿਸ਼ਤੇਦਾਰੀ। ਹਾਂਜੀ ਉਹ ਜਿਹੜਾ ਬੂਹਨਾਂ ਦੀ ਫੁੱਫੀ ਹੈ ਨਾ ਉਹਦਾ ਪੋਤਰ ਹੈ, ਦੋ ਤਰ੍ਹਾਂ ਉਹਨੇ ਕਦੀ ਕਿਸੇ ਨਾਲ ਨਹੀਂ ਚੰਗੀ ਮਾੜੀ ਕੋਈ ਨਹੀਂ ਕਦੀ ਕੀਤੀ, ਇਹ ਸਾਡੇ ਬੱਚਿਆਂ ਨੂੰ ਵੀ ਡਰਾਉਂਦਾ ਰਿਹਾ, ਇਹਨਾਂ ਨੂੰ ਵੀ ਕਦੀ ਜਿੰਨੇ ਸਾਹਮਣੇ ਨਿਕਾਹ ਸਾਰੇ ਦਿਨ ਜਦੋਂ ਸਾਹਮਣੇ ਉਹਨਾਂ ਦਾ ਅੱਖਾਂ ਕਰ ਲੈਣੀਆਂ, ਉਹਨੇ ਡਰਾਉਣਾ ਚਾਚੇ ਨੇ। ਪਹਿਲੇ ਵੀ ਕੋਈ ਝਗੜਾ ਥਾ ਇਨਕਾ? ਇੰਨਾ ਆਮ ਨਹੀਂ, ਐਵੇਂ ਹਲਕਾ ਫੁਲਕਾ ਜਿਹੜੇ ਬੱਚੇ ਜਹਾਜ਼ ਜਿਹੜੇ ਕੱਟੀਆਂ ਕੁੱਟੇ ਹੁੰਦੇ ਨਾ ਉਹਨਾਂ ਦਾ ਕਈ ਵਾਰ ਹੋਇਆ ਤੇ ਕੁਛ ਵੀ ਨਹੀਂ, ਇੰਨਾ ਨਹੀਂ ਵੀ ਕਿਤੇ ਹੱਥੋਂ ਪਾਈ ਨਹੀਂ ਕਦੀ ਹੋਏ। ਅਹਿਲਿਆਨ ਇਲਾਕਾ ਚੱਚਾਜ਼ਾਦ ਔਰ ਦੀਗਰ ਲੋਗੋਂ ਕੇ ਮੁਤਾਬਿਕ ਮਕਤੂਲ ਮੁਹੰਮਦ ਅਜ਼ਹਰ ਨੇ ਆਪਣੇ ਭਾਈ ਆਸ਼ਿਕ ਹੁਸੈਨ ਸੇ ਪਾਣੀ ਵੀ ਮੰਗਾ, ਲੇਕਿਨ ਮਰਤੇ ਵਕਤ ਵੀ ਆਸ਼ਿਕ ਹੁਸੈਨ ਨੇ ਕਿਸੀ ਕੋ ਪਾਣੀ ਪਿਲਾਨੇ ਵੀ ਨਾ ਦਿਆ ਔਰ ਖੁਦ ਵੀ ਨਾ ਪਿਲਾਇਆ, ਬਲਕਿ ਇਹ ਕਿਹਾ ਕਿ ਅਗਰ ਕਿਸੀ ਨੇ ਪਾਣੀ ਪਿਲਾਨੇ ਕੀ ਕੋਸ਼ਿਸ਼ ਕੀ ਤੋ ਉਸੇ ਵੀ ਕਤਲ ਕਰ ਦੇਂਗੇ। ਇਹ ਇਨਸਾਨੀਅਤ ਦੇ ਦਾਇਰੇ ਚੋਂ ਬਾਹਰ ਨਿਕਲ ਗਿਆ, ਭਾਈ ਸੀ ਚਲੋ ਮਾਰ ਹੀ ਦਿੱਤਾ ਉਹਨੇ, ਲੇਕਿਨ ਉਹਦੀ ਆਖਰੀ ਖੁਆਇਸ਼ ਪਾਣੀ ਦੀ ਸੀ, ਉਹਨੂੰ ਪਾਣੀ ਪੀ ਲੈਣ ਦਿੰਦਾ, ਬੱਚਾ ਉਹਦਾ ਛੋਟਾ ਜਿਹਾ, ਉਸ ਬੱਚੇ ਨਾਲੋਂ ਛੋਟਾ, ਉਹਨੇ ਜਦੋਂ ਵੇਖਿਆ ਤਾਂ ਉਹਦੀਆਂ ਅੱਖਾਂ ਦੇ ਵਿੱਚੋਂ ਨਾ ਖੂਨ ਜਾਂਦਾ ਪਿਆ, ਉਹਨੇ ਵੈਸੇ ਆਖ ਦਿੱਤਾ ਕਿ ਉਹ ਸੁਫਿਆਨ ਮੈਨੂੰ ਪਾਣੀ ਪਿਆਓ। ਛੋਟਾ ਬੱਚਾ 10 ਸਾਲ ਦਾ 8 ਸਾਲ ਦਾ ਹੋਣਾ, ਜਦੋਂ ਪਾਣੀ ਲੈਣ ਭੱਜਿਆ ਤਾਂ ਇਹਨੇ ਉਹਨੂੰ ਫੜ ਕੇ ਅਤੇ ਉਹ ਕਰਕੇ ਕੰਧ ਨਾਲ ਮਾਰਿਆ, ਉਹਨੇ ਆਖਿਆ ਕਿਸੇ ਨੂੰ ਨਹੀਂ ਪਾਣੀ ਪੀਣ ਦੇਣਾ, ਇਹਨੂੰ ਪਾਣੀ ਨਹੀਂ ਦੇਣਾ। ਫਿਰ ਇੱਕ ਮਾਈ ਆਈ ਆ ਵਿਚਾਰੀ ਪਾਣੀ ਲੈ ਗਈ ਕੋਈ, ਉਹਨੂੰ ਵੀ ਨਹੀਂ ਉਹਨੇ ਪਾਣੀ ਪੀਣਾ, ਉਹਨੇ ਆਖਿਆ ਜਿਹੜਾ ਲਾਗੇ ਆਇਆ ਮੈਂ ਉਹਦੇ ਸਿਰ ਚਿੱਟ ਮਾਰ ਦੇਣੀ। ਮੈਂ ਪਾਣੀ ਲੈਣ ਗਿਆ, ਉਸਨੇ ਕਿਹਾ ਇਸ ਕੋ ਪਾਣੀ ਨਹੀਂ ਦੇਣਾ, ਫਿਰ ਉਸਨੇ ਮੁਝੇ ਇੱਟ ਵੀ ਮਾਰੀ ਹੈ, ਮੁਝੇ ਵੀ ਉਸਨੇ ਮਾਰਿਆ, ਪਾਣੀ ਫੈਂਕ ਦੀਆਂ ਨੀਚੇ, ਉਸਨੇ ਕਿਹਾ ਇਸ ਕੋ ਪਾਣੀ ਨਹੀਂ ਦੇਣਾ। ਫਿਰ ਮੈਂ ਇਹਨਾਂ ਕੋਈ ਗਾਲ ਆ ਗਿਆ ਅਤੇ ਜੇ ਜੋਸ ਨਾ ਇਹਨਾਂ ਕੋਈ ਗਾਲ ਆ ਗਿਆ ਤਾਂ ਮੈਨੂੰ ਕੁੰਡੀ ਮਾਰ ਲਈ। ਅਸੀਂ ਪਾਣੀ ਲੈ ਕੇ ਆਏ ਨਾ, ਜਦੋਂ ਪਾਣੀ ਮੂੰਹ 'ਚ ਪਾਉਣ ਵਾਲ ਗਏ ਉਹਨਾਂ ਨੇ ਅੱਗੋਂ ਮੇਰੇ ਇੱਟ ਮਾਰੀ, ਮੈਂ ਜੇ ਨਾ ਹੱਥ ਅੱਗੇ ਕਰਦਾ ਮੇਰੇ ਮੂੰਹ 'ਤੇ ਵੱਜਣੀ ਸੀ, ਇਹ ਨਿਸ਼ਾਨ ਇੱਟ ਦਾ। ਹਾਂਜੀ ਉਹ ਨੱਸ ਕੇ ਇਹਨਾਂ ਦੇ ਘਰ ਵੜ ਗਿਆ ਉਹਦੇ ਮਗਰ ਵੀ ਦੌੜੇ, ਜਦੋਂ ਉਹ ਇਹਨੇ ਤਾਂ ਉਹਨਾਂ ਨੂੰ ਵੇਖ ਕੇ ਉਹ ਵੀ ਦੌੜ ਗਏ, ਜਦੋਂ ਹਮਸਾਏ ਨਿਕਲੇ ਆਏ ਨਾ ਯਾਸਰ ਖਾਨ ਅਤੇ ਇਮਰਾਨ ਅਤੇ ਉਹਨਾਂ ਨੂੰ ਵੇਖ ਕੇ ਉਹ ਵੀ ਦੌੜ ਗਏ, ਆਸ਼ਿਕ ਵੀ ਅਤੇ ਸੀ ਵੀ। ਦੋ ਨਾਮਲੂਮ ਸਨ, ਉਹ ਤਾਂ ਬੱਚਿਆਂ ਦਾ ਮੈਂ ਨਹੀਂ ਸਿਆਣਦਾ, ਬੱਚੇ ਦੱਸਿਆ
ਤੇ ਦੋ ਬੱਚੇ ਬੰਦਿਆਂ ਨੂੰ ਉਹ ਜਾਣਦਾ, ਇੱਕ ਤੇ ਉਹ ਆਪਣੇ ਚਾਚੇ ਨੂੰ ਤੇ ਇੱਕ ਜਿਹੜਾ ਨਾਲ ਉਹਦੇ ਮੁੰਡਾ ਸੀ ਜਿਹਦੇ ਉਹ ਆਉਂਦੇ ਸੀ ਲੜਾਈ ਹੋਈ ਹੈ, ਉਹ ਦੋਵਾਂ ਨੂੰ ਉਹ ਜਾਣਦਾ। ਦੂਸਰੇ ਉਹ ਆਉਂਦਾ ਵੀ ਮੈਂ ਸਾਹਮਣੇ ਆਉਣ ਤੇ ਫਿਰ ਪਛਾਣ ਸਕਣਾ। ਇਹ ਬੈਂਸ ਖੁੱਲ ਗਈ, ਉਧਰ ਚਲੀ ਗਈ, ਉਹਨਾਂ ਨੇ ਕਿਹਾ ਇਹ ਕਿਉਂ ਆ ਗਈ ਆ, ਉਹਨਾਂ ਡੰਡੇ ਮਾਰ ਕੇ ਇੱਧਰ ਕਰ ਬੈਠੇ। ਜੇ ਉਹਨਾਂ ਦਾ ਇੱਧਰ ਆ ਗਿਆ ਤੇ ਇਹਨਾਂ ਕਹਿ ਦਿੱਤਾ ਜੀ ਇੱਧਰ ਕਿਉਂ ਆਈ ਆ, ਇਹਨਾਂ ਡੰਡੇ ਮਾਰ ਕੇ ਬਸ ਇਹ ਜੇ, ਬਾਕੀ ਕੋਈ ਮਸਲਾ ਨਹੀਂ ਹੈ। ਸਕੇ ਬਾਈ ਥੇ ਇਹ ਦੋਨੋਂ, ਠੀਕ ਹੈ। ਇਹ ਜੋ ਬੜਾ ਬਾਈ ਅਜ਼ਹਰ ਥਾ, ਇਨਕਾ ਇਹ ਆਪਣੇ ਬਾਈਓ ਕੇ ਸਾਥ ਕੈਸਾ ਤਾਵਨ ਹੋਗਾ, ਇਹ ਸਾਰੀ ਜਿਤਨੀ ਬਰਾਦਰੀ ਹੈ ਨਾ ਗਾਉਂ ਕੀ, ਜਿਤਨੇ ਰੈਲਿਟੀ ਮੈਂ, ਸਭ ਕੇ ਸਾਥ ਇਤਨਾ ਅੱਛਾ ਪਿਆਰ ਮੁਹੱਬਤ ਥਾ ਕਿ ਕੋਈ ਬੰਦਾ ਉਸ ਪੇ ਕਿਸੀ ਤਰ੍ਹਾਂ ਕਾ ਕੋਈ ਗਿਲਾ ਨਹੀਂ ਕਰ ਸਕਤਾ। ਪੂਰੀ ਬਰਾਦਰੀ ਕੋ, ਪੂਰੇ ਖਾਨਦਾਨੋਂ ਕੋ, ਸਭ ਕੋ ਮਿਲਨੇ ਵਾਲਾ ਇਹ ਇਨਸਾਨ ਥਾ। ਹਮ ਚਾਰ ਪੰਜ ਸਾਲ ਪਹਿਲੇ ਹਰ ਚੀਜ਼ ਜ਼ਮੀਨ ਜਾਂ ਜਗ੍ਹਾ ਹਰ ਜਾਇਦਾਦ ਜਿਹੜੀ ਆ ਲੈਦਾ ਲੈਦਾ ਮਾਂ ਬਾਪ ਨੇ ਕਰਕੇ ਦੀ ਥੀ ਬਗੈਰ ਵਜ੍ਹਾ ਕਿ ਉਸ ਕੋ ਬਹੁਤ ਜ਼ੁਲਮ ਕੀਆ। ਇਹ ਛੋਟੇ ਛੋਟੇ ਬੱਚੇ ਨਹੀਂ ਦੇਖੇ ਉਸਨੇ, ਵੋ ਆਰਮੀ ਕਾ ਮੁਲਾਜ਼ਮ ਥਾ, ਉਸਨੇ ਰਿਟਾਇਰਮੈਂਟ ਵੀ ਹਮਾਰੇ ਚੌਂਕ ਕੇ ਚਾਰ ਭਾਈਆਂ ਚੌਂਕ ਕੇ ਨਾਮ ਪਰ ਲਗਾਈ ਥੀ।